ਤਰ੍ਹਾਂ ਦਰਸ਼ਕ ਇਸ ਗੱਲ ਨੂੰ ਜਾਣਦੇ ਨੇ ਕਿ ਜਦੋਂ ਸਿੱਧੂ ਮੂਸੇਵਾਲਾ ਮੀਡੀਆ ਦੇ ਸਾਹਮਣੇ ਆਉਂਦਾ ਜਾਂ ਜੋ ਤੁਹਾਡੀ ਕੋਈ ਇੰਟਰਵਿਊ ਆਉਂਦੀ ਆ, ਤੁਹਾਨੂੰ ਜਦੋਂ ਪੱਤਰਕਾਰ ਦੁਆਰਾ ਸਵਾਲ ਪੁੱਛਿਆ ਜਾਂਦਾ, ਤੁਸੀਂ ਉਹਦਾ ਜਿਵੇਂ ਗਾਣਿਆਂ 'ਚ ਠੋਕ ਕੇ ਲਫ਼ਜ਼ ਲਿਖਦੇ ਹੋ, ਗਾਉਂਦੇ ਹੋ, ਉਸੇ ਤਰ੍ਹਾਂ ਠੋਕ ਕੇ ਜਵਾਬ ਨਹੀਂ ਦਿੰਦੇ। ਕਈ ਗੱਲਾਂ ਦਾ ਤੁਸੀਂ ਗੱਲ ਘੁਮਾਉਂਦੇ ਹੋ, ਤੁਸੀਂ ਤੁਹਾਡੇ ਤੇ ਵੀ ਗੱਲ ਆਮ ਇਲਜ਼ਾਮ ਉੱਠਦਾ। ਪੱਤਰਕਾਰ ਮੈਥੋਂ ਗੱਲਾਂ ਬਿਲਕੁਲ ਮੈਂ ਪੱਤਰਕਾਰਾਂ ਦੇ ਮੂਹਰੇ ਨਹੀਂ ਹੁੰਦਾ ਜੀ ਕਦੇ, ਤੁਸੀਂ ਦੇਖਿਆ ਕਰੇ। ਤੁਸੀਂ ਥੋੜਾ ਪਾਸੇ ਰਹਿਣਾ। ਮੈਂ ਪਤਾ ਕੀ ਗੱਲ ਕਹਿੰਦਾ ਜੀ, ਦੇਖੋ ਤੁਸੀਂ ਕਦੇ ਮੇਰੇ ਚੈੱਕ ਕਰੋ, ਜੇ ਮੈਂ ਇੰਟਰਵਿਊਜ਼ ਵੀ ਦਿੱਤੀਆਂ ਨੇ ਨਾ ਤਾਂ ਮੈਂ ਆਪਦੇ ਚੈਨਲ ਤੋਂ ਦਿੰਦਾ। ਪਤਾ ਕੀ ਗੱਲ ਹੈ ਜੀ, ਮੈਂ ਕੋਈ ਮੇਰਾ ਪੱਤਰਕਾਰਾਂ ਨਾਲ ਕੋਈ ਇੱਟ ਦਾ ਬੱਟ ਦਾ ਰੌਲਾ ਨਹੀਂ ਹੈਗਾ। ਪਤਾ ਗੱਲ ਕੀ ਹੈਗੀ, ਕੁਛ ਕੁ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਤੁਹਾਡੇ ਤੋਂ ਕਈ ਵਾਰੀ ਬਲਵਾਈਆਂ ਜਾਂਦੀਆਂ ਨੇ, ਬਲਵਾਉਣ ਦੀ ਕੋਸ਼ਿਸ਼ ਕੀਤੀ। ਭੀੜ ਦਾ ਹਿੱਸਾ ਨਹੀਂ ਮੈਂ ਬਣਨਾ ਚਾਹੁੰਦਾ ਜੀ, ਕਿਉਂਕਿ ਮੇਰੇ ਦਾ ਤਵਾ ਪਹਿਲਾਂ ਹੀ ਬਹੁਤ ਲੱਗਦਾ ਵੀ ਉਹਨੂੰ ਬੋਲਤਾ ਜੀ, ਉਹਨੇ ਉਹਨੂੰ ਬੋਲਤਾ। ਮੈਂ ਇਹਨਾਂ ਚੀਜ਼ਾਂ ਦੇ ਵਿੱਚ ਅਸਲ ਦੇ ਵਿੱਚ ਮੈਂ ਇੱਕ ਨੋਰਮਲ ਲਾਈਫ ਨੂੰ ਲੀਡ ਕਰਨਾ ਚਾਹੁੰਦਾ। ਸਾਰਾ ਕੁਝ ਹੋਣ ਦੇ ਬਾਵਜੂਦ ਵੀ ਮੈਂ ਆਪਣੇ ਪਿੰਡ ਰਹਿਣਾ ਚਾਹੁੰਦਾ, ਖੇਤੀ ਕਰਨਾ ਚਾਹੁੰਦਾ, ਠੀਕ ਹੈ, ਆਪਣੀ ਜੋ ਰੋਜ਼ਾਨਾ ਜ਼ਿੰਦਗੀ ਉਹਨੂੰ ਲੀਡ ਕਰਨਾ ਚਾਹੁੰਦਾ। ਮੈਨੂੰ ਐਂ ਹੁੰਦਾ ਵੀ ਯਾਰ ਕੋਈ ਪੱਤਰਕਾਰ ਆਊਗਾ, ਉਹਨੇ ਕੋਈ ਟੇਢਾ ਮੇਢਾ ਕੁਐਸਚਨ ਪੁੱਛਣਾ, ਆਪਣੇ ਤੋਂ ਕੁਛ ਨਿਕਲ ਗਿਆ, ਫਿਰ ਉਹਦਾ ਵਿਵਾਦ, ਫਿਰ ਉਹਦੇ ਰਿਲੇਟਡ ਇੰਟਰਵਿਊ ਆ, ਫਿਰ ਹੈ ਨਾ ਵੀ ਇਹ ਜਿਹੜੇ ਬੋਲਿਆ ਉਹਨਾਂ ਨਾਲ ਜਾਂਦਾ ਹੈ। ਹੁਣ ਤੁਸੀਂ ਮੇਰੇ ਸਾਹਮਣੇ ਬੈਠੇ ਹੋ, ਕਿ ਮੈਂ ਇੰਟਰਵਿਊ ਦੇ ਤੁਹਾਨੂੰ ਕੁਐਸਚਨ ਕਿਹਾ ਵੀ ਤੁਸੀਂ ਮੈਨੂੰ ਦੱਸੋ ਵੀ ਐਂ ਕਰੋ, ਵੀ ਮੇਰੇ ਅਕੋਰਡਿੰਗ ਕੁਐਸਚਨ ਲਿਖੋ, ਜਾਂ ਤੁਸੀਂ ਜੋ ਲਿਖ ਕੇ ਮੈਂ ਤੁਹਾਨੂੰ ਕਿਹਾ ਵੀ ਫ੍ਰੀ ਸਟਾਈਲ ਪੁੱਛਿਓ। ਬਸ ਕਿਸੇ ਇਹੋ ਜਿਹੇ ਬੰਦੇ ਦਾ ਨਾਂ ਨਾ ਲਿਓ ਵੀ ਜਿਹੜਾ ਬੰਦਾ ਮੈਂ ਨਾਂ ਹੀ ਨਹੀਂ ਲੈਣਾ ਚਾਹੁੰਦਾ, ਹੈ ਨਾ, ਵੀ ਜਾਂ ਕੁਛ ਜਿਹੜੀਆਂ ਚੀਜ਼ਾਂ ਮੈਂ ਡਿਸਕਸ ਹੀ ਨਹੀਂ ਕਰਨਾ ਚਾਹੁੰਦਾ ਵੀ ਯਾਰ, ਹੈ ਨਾ, ਵੀ ਕੀ, ਹੈ ਨਾ, ਇਹਨਾਂ ਰੌਲੇ ਰੱਪਿਆਂ 'ਚੋਂ ਕੀ ਵੀ, ਹੈ ਨਾ। ਮੈਨੂੰ ਇਹ ਚੀਜ਼ ਹੈ ਵੀ ਲੋਕਾਂ ਦਾ ਕੰਮ ਚੱਲਦਾ ਉੱਥੋਂ, ਕਿਸੇ ਨੂੰ ਕੰਪੇਅਰ ਕਰੋ, ਕਿਸੇ ਨਾਲ ਬੋਲੋ। ਜੇ ਇੰਟਰਵਿਊ ਲੈਣੀ ਹੈ ਯਾਰ, ਸਾਦੀ ਇੰਟਰਵਿਊ ਲੈਣੀ ਹੈ, ਤੁਸੀਂ ਲੈ ਲਓ। ਹੁਣ ਫਾਇਦਾ ਤਾਂ ਉਸ ਚੀਜ਼ ਦਾ ਇੰਟਰਵਿਊ ਵਾਲੇ ਨੂੰ ਲੈਣਾ, ਨੁਕਸਾਨ ਮੇਰਾ ਹੋਣਾ ਜੇ ਮੈਂ ਕੁਛ ਗਲਤ ਬੋਲ ਗਿਆ, ਠੀਕ ਹੈ ਨਾ। ਵੀ ਥੋੜਾ ਜਿਹਾ ਮੈਨੂੰ ਐ ਹੁੰਦਾ ਵੀ ਯਾਰ ਕਾਹਦੇ ਖਾਤਰ ਕਿਉਂ ਰੌਲੇ ਰੱਪਿਆਂ 'ਚ, ਹੋਰ ਆਪਣਾ ਪੱਤਰਕਾਰ ਨਾਲ ਕੋਈ ਇੱਟ ਦਾ ਬੱਟ ਦਾ ਰੌਲਾ ਥੋੜੀ ਹੈ। ਆਹ ਰੌਲਾ ਕੁਛ ਬੈਰੀ ਹੈਗੇ ਆ ਜਿਨ੍ਹਾਂ ਦੇ ਤੁਹਾਡੇ ਨਾਂ ਤੋਂ, ਜਿਨ੍ਹਾਂ ਦੀ ਰੋਟੀ ਚੱਲਦੀ ਆ? ਕਿਹਦੇ ਨਹੀਂ ਹੁੰਦੇ ਜੀ, ਸਾਰਿਆਂ ਦੇ ਹੁੰਦੇ ਆ। ਜੇ ਕੋਈ ਕਿਸੇ ਨੇ ਟਰੈਕਟਰ ਲੈ ਲਿਆ ਉਹਦਾ ਵੈਰੀ ਹੋ ਗਿਆ, ਕੋਈ ਛੋਟੀਆਂ ਤਰੱਕੀਆਂ ਦੇ ਸ਼ਰੀਕ ਬਣੀ ਜਾਂਦੇ ਨੇ ਜੀ, ਇਹ ਤਾਂ ਆਪਾਂ ਤਾਂ ਬਹੁਤ ਕਰ ਲਈ, ਹੈ ਨਾ। ਉਹ ਸਾਰਿਆਂ ਦੇ ਹੁੰਦੇ ਨੇ, ਕੋਈ ਵੈਰੀਆਂ ਤਾਂ ਕੋਈ ਆਪਾਂ ਸਾਰਿਆਂ ਨੂੰ ਕਹਿੰਦੇ ਵੀ ਵਾਹਿਗੁਰੂ। ਅਸੀਂ ਇਹੀ ਗੱਲ ਕਹਿਣੀ ਚਾਹੁੰਦੇ ਹਾਂ, ਮੈਂ ਕਿਸੇ ਬਹੁਤ ਵਧੀਆ ਗੱਲ ਕਹੀ ਸੀ ਕਿਸੇ ਬੰਦੇ ਨੇ, ਵੀ ਅਸੀਂ ਚਾਹੁੰਦੇ ਹਾਂ, ਮੈਂ ਚਾਹੁੰਦਾ ਵੀ ਸਾਰੇ ਜਾਣੇ ਰੋਟੀ ਖਾਣ, ਬਸ ਮੇਰੇ ਟੇਬਲ 'ਤੇ ਨਹੀਂ। ਤੁਸੀਂ ਆਪਣੀ ਰੋਟੀ ਲਓ, ਆਪਦੇ ਟੇਬਲ 'ਤੇ ਬਹਿ ਕੇ ਖਾਓ, ਸਾਨੂੰ ਕੋਈ ਦਿੱਕਤ ਨਹੀਂ। ਸਾਥੋਂ ਵੱਧ ਖਾਓ, ਸਾਥੋਂ ਵੱਧ ਕਮਾਓ, ਦੈਟਸ ਇਟ। ਤੁਹਾਡੀ ਇੱਕ ਗੱਲ ਮੈਂ ਸੁਣ ਰਿਹਾ ਸੀ, ਤੁਸੀਂ ਗੱਲ ਕਰ ਰਹੇ ਸੀ ਕਿ ਕਈ ਨਾਸਤਕ ਮੈਨੂੰ ਦੱਸਦੇ ਨੇ ਕਿ ਧਰਮਾਂ ਦੇ ਨਾਲ ਜੋੜਦੇ ਨੇ। ਤੁਹਾਡੀ ਜਿਹੜੀ ਆਪਣੀ ਵਿਚਾਰਧਾਰਾ ਕੀ ਹੈ, ਤੁਸੀਂ ਕਿੱਥੇ ਕੁ ਖੜੇ ਹੋ? ਮੈਂ ਮੇਰੀ ਆਪਣੀ ਵਿਚਾਰਧਾਰਾ ਤਾਂ ਇੱਕ ਆਮ ਇਨਸਾਨ ਵਾਲੀ ਹੈ। ਮੇਰਾ ਧਰਮ ਹੈ ਜੀ ਰੋਟੀ, ਸਭ ਤੋਂ ਵੱਡਾ। ਦੂਜਾ ਧਰਮ ਹੈ ਮੇਰਾ ਇਨਸਾਨੀਅਤ, ਠੀਕ ਹੈ ਨਾ ਜੀ। ਜੇ ਬੰਦੇ ਦਾ ਢਿੱਡ ਭੁੱਖਾ, ਉਹ ਕਿਸੇ ਧਰਮ ਬਾਰੇ ਜਾਂ ਰੱਬ ਬਾਰੇ ਸੋਚ ਹੀ ਨਹੀਂ ਸਕਦਾ, ਠੀਕ ਹੈ ਨਾ। ਹਾਂ, ਮੇਰੀ ਰੋਟੀ ਪੂਰੀ ਹੋ ਗਈ ਤਾਂ ਫਿਰ ਮੈਂ ਹੁਣ ਇਨਸਾਨੀਅਤ ਦਾ ਧਰਮ ਫੋਲੋ ਕਰ ਰਿਹਾ, ਠੀਕ ਹੈ। ਸਾਡੇ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਕਿਹਾ, ਕਿਰਤ ਕਰੋ, ਵੰਡ ਛਕੋ, ਸਾਰਾ ਉਹੀ ਫਾਰਮੂਲਾ ਲਾ ਕੇ ਅਸੀਂ ਤੁਰੇ ਹੋਏ ਹਾਂ ਜੀ। ਕੱਟੜਤਾ ਕੋਈ ਧਰਮ ਨਹੀਂ ਕਹਿੰਦਾ ਜੀ, ਠੀਕ ਹੈ। ਅਸੀਂ ਸਾਰਿਆਂ ਦੇ ਨਾਲ ਆ, ਕਿਸੇ ਵਿਚਾਰਧਾਰਾ ਨੂੰ, ਅਸੀਂ ਪਾਰਟੀਕੂਲਰ ਵਿਚਾਰਧਾਰਾ ਨੂੰ ਕੋਈ ਫੋਲੋ ਨਹੀਂ ਕਰਦਾ। ਮੈਂ ਫੋਲੋ ਕਰਦਾ ਇਨਸਾਨੀਅਤ ਦੀ ਵਿਚਾਰਧਾਰਾ ਨੂੰ, ਵੀ ਲਿਵ ਐਂਡ ਲੈਟ ਲਿਵ, ਠੀਕ ਹੈ। ਜੇ ਕੋਈ ਸਾਡੇ ਖਾਤਰ ਮਰਿਆ ਤਾਂ ਉਹਦੀ ਵੀ ਇੱਜ਼ਤ ਕਰੋ, ਜੇ ਸਾਡੇ ਖਾਤਰ ਕੋਈ ਲੜ ਰਿਹਾ ਉਹਦੀ ਵੀ ਇੱਜ਼ਤ ਕਰੋ, ਬਸ ਮਾੜਾ ਨਾ ਕਹੋ ਕਿਸੇ ਨੂੰ ਵੀ, ਠੀਕ ਹੈ ਨਾ। ਵਿਚਾਰਧਾਰਾ ਇਹੀ ਹੈ ਵੀ ਜੇ ਕੋਈ ਆਪ ਤੋਂ ਛੋਟਾ ਉਹਦੀ ਉਂਗਲ ਫੜੋ, ਹੈ ਨਾ, ਆਪ ਤੋਂ ਵੱਡਾ ਹੈਗਾ ਉਹਦੀ ਇੱਜ਼ਤ ਕਰੋ, ਦੈਟਸ ਇਟ। ਸਿੱਧੂ ਬਾਈ, ਜਦੋਂ ਲਿਖਣਾ ਹੁੰਦਾ ਜਾਂ ਗਾਉਣਾ ਹੁੰਦਾ, ਜਿਸ ਤੱਕ ਮੇਰੀ ਸੋਝੀ ਕੰਮ ਕਰਦੀ ਆ, ਵੀ ਇੱਕ ਬੜਾ ਇਕਾਂਤ ਜਿਹਾ, ਸ਼ਾਂਤ ਜਿਹਾ ਸਮਾਂ ਚਾਹੀਦਾ ਹੁੰਦਾ ਆਪਾਂ ਨੂੰ, ਵੀ ਯਾਰ ਬੰਦਾ ਡਿਸਟਰਬ ਨਾ ਕਰੇ, ਕੋਈ ਉਸ ਹਿਸਾਬ ਨਾਲ ਕੋਈ ਆਮਦ ਹੋਣੀ ਹੁੰਦੀ ਹੈ ਜਾਂ ਲਿਖਣਾ ਹੁੰਦਾ, ਤਿਆਰੀ ਕਰਨੀ ਹੁੰਦੀ ਹੈ। ਤੁਹਾਡੇ ਪਰਚਿਆਂ ਵਾਲਾ ਦੌਰ ਜਿਹੜਾ ਜਿਵੇਂ ਚੱਲੀ ਜਾ ਰਿਹਾ, ਤੇ ਇਹ ਤਾਂ ਮੇਰੇ ਖਿਆਲ ਤੁਹਾਨੂੰ ਜ਼ਿਆਦਾ ਉਲਝਾ ਨਹੀਂ ਰਿਹਾ? ਨਹੀਂ ਬਾਈ, ਮੈਨੂੰ ਤਾਂ ਤੁਸੀਂ ਯਕੀਨ ਨਹੀਂ ਕਰਨਾ, ਮੈਂ ਜਿੰਨਾ ਕੰਟੈਂਟ ਬਣਦਾ, ਮੇਰਾ ਬਣਦਾ ਹੀ ਪ੍ਰੋਬਲਮਾਂ 'ਚ ਆਈ। ਜਦੋਂ ਮੈਂ ਵਿਹਲਾ ਹੁੰਦਾ ਉਹ ਤਾਂ ਮੈਂ ਸ਼ੌਂਕੀ ਪੂਰੇ ਕਰਦਾ ਸੀ, ਵੀ ਕਦੇ ਖੇਤ ਵਾ ਕੇ, ਕਦੇ ਕੁਛ ਆਪਣੀ ਨੋਰਮਲ ਜ਼ਿੰਦਗੀ ਜਿਉਣਾ ਜੀ, ਵੀ ਆਹੀ ਚੀਜ਼ਾਂ ਤੋਂ ਬਸ ਤੁਰੇ ਫਿਰਦੇ ਤੋਂ ਗਾਣੇ ਬਣੀ ਜਾਂਦੇ। ਆਪਾਂ ਕਿਹੜਾ ਕੋਈ ਗਾਲਿਬ ਆ ਵੀ ਜਾਂ ਮੈਂ ਕਹਾਂ ਵੀ ਮੈਂ ਤਾਂ ਗਾਲਿਬ ਨੂੰ ਟੱਕਰ ਦੇਣੀ ਆ। ਆਪਾਂ ਤਾਂ ਜੀ ਨੋਰਮਲ ਸਿੱਧਰੀਆਂ ਪੁੱਧਰੀਆਂ ਗੱਲਾਂ ਨੇ ਜੀ, ਆਪਣੀਆਂ ਪਿੰਡਾਂ ਵਾਲੀਆਂ, ਖੇਤਾਂ ਵਾਲੀਆਂ, ਸਟਰੀਟਾਂ ਵਾਲੀਆਂ, ਜਿਹੋ ਜਿਹੇ ਜਿੱਥੇ ਕੈਨੇਡਾ ਜਾਂਦੇ, ਕੈਨੇਡਾ ਵਰਗੇ ਦੇ ਆਉਣ ਲੱਗ ਜਾਂਦਾ ਕੰਟੈਂਟ, ਜੇ ਇੰਡੀਆ ਨੇ ਇੰਡੀਆ, ਹੈ ਨਾ। ਬਿਲਕੁਲ, ਵੀ ਆਪਾਂ ਕੋਈ ਉਹਨਾਂ ਨੂੰ ਟੱਕਰ ਦੇਣ 'ਚ ਨਹੀਂ ਕਿਸੇ 'ਚ, ਆਪਾਂ ਤਾਂ ਨਜ਼ਾਰੇ ਲੈ ਰਹੇ ਹਾਂ, ਯਾਨੀ ਕਿ ਆਪ ਰੋਜ਼ਮਰਾ ਦੀ ਜ਼ਿੰਦਗੀ ਹੈ ਜੋ ਵੀ। ਇੱਕ ਜਿਹੜੀ ਆਮ ਗੱਲ ਤੁਹਾਡੇ ਬਾਰੇ ਵੇਖਣ ਨੂੰ ਮਿਲਦੀ ਹੈ, ਜਦੋਂ ਵੀ ਤੁਸੀਂ ਮੂਹਰੇ ਹੁੰਦੇ ਹੋ, ਜਿੱਦਾਂ ਮੈਂ ਆਪਾਂ ਧਰਮ ਦੀ ਗੱਲ ਕਰ ਰਹੀ, ਤੁਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਆ ਰਹੇ ਸੀਗੇ, ਉਦੋਂ ਵੀ ਤੁਸੀਂ ਪੱਤਰਕਾਰਾਂ ਨਾਲ ਥੋੜਾ ਉਹਨਾਂ ਨੂੰ ਸਹੀ ਨਹੀਂ ਪੇਸ਼ ਆ ਰਹੇ, ਜਿੱਦ ਤੱਕ ਮੈਨੂੰ ਲੱਗਿਆ। ਨਹੀਂ ਵੀਰੇ, ਪਤਾ ਗੱਲ ਕੀ ਹੈ, ਫਿਰ ਮੈਂ ਉਹੀ ਗੱਲ ਕਿਹਾ ਨਾ ਵੀ ਦਿਖਾਉਣ 'ਚ ਫਰਕ ਆ ਜਾਂਦਾ। ਮੈਂ ਪੱਤਰਕਾਰਾਂ ਦਾ ਪੱਖ ਨਹੀਂ ਲੈ ਰਿਹਾ। ਨਹੀਂ, ਮੈਂ ਤੁਹਾਨੂੰ ਬਿਲਕੁਲ ਨਹੀਂ ਕਹਿ ਰਿਹਾ। ਹੁਣ ਮੈਂ 3 ਉਂਗਲਾਂ ਕੀਤੀਆਂ ਨੇ, ਆਹ ਠੀਕ ਹੈ ਨਾ, 3 ਉਂਗਲਾਂ ਕੀਤੀਆਂ ਨੇ, ਤੁਹਾਨੂੰ 3 ਦਿਖ ਰਹੀਆਂ ਨੇ, ਉਹ ਕੈਮਰੇ ਨੂੰ ਮੇਰੀ 1 ਉਂਗਲ ਦੇਖੋ, ਜਿਹਦਾ ਮਤਲਬ ਗਾਲ ਉਸ ਐਂਗਲ ਤੋਂ, ਠੀਕ ਹੈ ਨਾ। ਹੁਣ ਜਿਹਨੇ ਐਂਗਲ ਹੀ ਉਹ ਸੈੱਟ ਕਰ ਰੱਖਿਆ ਮੇਰੇ ਤੇ, ਮੈਂ ਉਹਦਾ ਕੀ ਕਰੂੰਗਾ। ਉਸ ਦਿਨ ਮੈਂ ਦਰਬਾਰ ਸਾਹਿਬ ਗਿਆ, ਕਿਉਂਕਿ ਮੈਂ ਵਾਅਦਾ ਕੀਤਾ ਸੀ ਮੈਂ ਜਿੱਦਣ ਜਾਊਂਗਾ, ਮੈਂ ਜਿੱਦਣ ਮੈਂ ਲੈਂਡ ਹੋਇਆ, ਮੈਂ ਆਪਦੇ ਬੇਬੇ ਬਾਪੂ ਨਾਲ ਮੈਂ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ, ਠੀਕ ਹੈ ਨਾ।
ਵੀ ਜੇ ਜਥੇਦਾਰ ਸਾਹਿਬ ਹੋਏ ਤਾਂ ਮੈਂ ਉਹਨਾਂ ਨੂੰ ਜ਼ਰੂਰ ਮਿਲ ਕੇ ਆਊਂ ਇੱਕ ਵਾਰੀ, ਮੈਂ ਇੱਕ ਵਾਰੀ ਜ਼ਰੂਰ ਦੱਸ ਕੇ ਆਊਂਗਾ ਵੀ ਬਾਬਾ ਜੀ ਆਹ ਜੋ ਮੈਂ ਕੀਤਾ, ਮੈਂ ਕੋਈ ਧਰਮ ਦਾ ਜਾਂ ਪੰਥ ਦਾ ਵੈਰੀ ਨਹੀਂ ਹੈਗਾ। ਮਾਈ ਭਾਗੋ ਵਾਲੇ ਸ਼ਬਦ ਜੀ ਹੈ ਨਾ, ਵੀ ਮੈਂ ਆਪਣੀ ਐਕਸਪਲੇਨੇਸ਼ਨ ਦੇ ਕੇ ਆਊਂਗਾ ਵੀ ਬਾਬਾ ਜੀ ਤੁਸੀਂ ਜੋ ਵੀ ਇਹ ਮੇਰੇ ਤੇ ਮੁੱਦਾ ਛੜਿਆ, ਆਹ ਮੇਰੀ ਐਕਸਪਲੇਨੇਸ਼ਨ ਹੈ, ਆਹ ਚੀਜ਼ ਹੈ, ਵੀ ਮੈਂ ਕੋਈ ਪੰਥ ਦਾ ਕੋਈ ਇਹ ਨਹੀਂ ਹੈਗਾ ਵੀ ਮੈਂ ਕੋਈ ਵਿਰੋਧ ਕਰਨਾ, ਮੈਂ ਤਾਂ ਸਗੋਂ ਨਹੀਂ ਪਾਰਟ ਆਫ ਦਾ ਰਿਲੀਜਨ ਆ, ਠੀਕ ਹੈ ਨਾ, ਪਾਰਟ ਆਫ ਪੰਥ ਆ, ਠੀਕ ਹੈ, ਵੀ ਕੋਈ ਇਸ਼ੂ ਵਾਲੀ ਗੱਲ ਨਹੀਂ। ਉਦੋਂ ਜਥੇਦਾਰ ਸਾਹਿਬ ਮਿਲੇ ਨਹੀਂ, ਉਦੋਂ ਹੈ ਨਹੀਂ ਸੀਗੇ, ਤੇ ਚਲੋ ਮੈਂ ਉਦੋਂ ਮੱਥਾ ਟੇਕ ਕੇ ਅਸੀਂ ਮੈਂ ਫੈਮਿਲੀ ਨਾਲ 12-13 ਪੱਤਰਕਾਰ ਜੀ ਐ ਮਾਈਕ ਦੇ ਰਹੇ ਹੋ ਯਾਰ, 1 ਵਜੇ ਤਾਂ ਉਹ ਡੈਡੀ ਦੇ ਕੋਲ ਦੀ ਲੰਘੇ ਮੈਂ ਉਹਨਾਂ ਨੂੰ ਇਹੀ ਕਿਹਾ, ਮਹਾ ਯਾਰ ਮੇਰੇ ਬੁੱਢੇ ਠੇਰੇ ਬੇਬੇ ਬਾਪੂ ਹੈ, ਤੁਸੀਂ ਮੇਰੇ ਨਾਲ ਜੋ ਬਿਹੇਵ ਕਰਦੇ ਮੈਂ ਤੁਹਾਨੂੰ ਕਦੇ ਕੁਝ ਨਹੀਂ ਕਿਹਾ, ਤੁਸੀਂ ਮੈਨੂੰ ਧੱਕਾ ਮਾਰ ਜਾਓਗੇ ਮੈਂ ਤੁਹਾਨੂੰ 2 ਮਾਰ ਜਾਊਂ, ਤੁਸੀਂ ਮੈਨੂੰ 3 ਮਾਰ ਜਾਓਗੇ ਮੈਂ ਤੁਹਾਨੂੰ 4 ਮਾਰ ਜਾਊਂ, ਵੀ ਇਹ ਕੋਈ ਨਹੀਂ, ਆਪਾਂ ਤਾਂ ਚੱਲ ਆਪਸ 'ਚ ਆਪਾਂ ਮਿਲਣਾ ਜੁਲਣਾ 100 ਵਾਰੀ ਆਪਣਾ ਹੁੰਦਾ ਬਿਲਕੁਲ। ਬੇਬੇ ਬਾਪੂ ਨੂੰ ਹੈ ਨਾ, ਇਹਦੇ 6 ਵੱਜ ਗਈ, ਮੇਰਾ ਕੋਈ ਦੇਣਦਾਰ ਨਹੀਂ। ਉਦੋਂ ਗੱਲ ਬਣਾਈ, ਕਹਿੰਦੇ ਜੀ ਬਾਉਂਸਰ, ਇੱਕ ਵੀ ਬੰਦਾ ਬਾਉਂਸਰ ਨਹੀਂ ਸੀ, ਜਿੰਨੇ ਕੁ ਮੇਰੇ ਸੀਗੇ, ਮੇਰੇ 2-4 ਵੀਰ ਭਰਾ ਸੀਗੇ, 2-3 ਉੱਥੋਂ ਅੰਮ੍ਰਿਤਸਰ ਦੇ ਲੋਕਲ ਵੀਰ ਭਰਾ ਸੀ, ਉਹ ਨਾਲ ਸੀ। ਉਹ ਕੀ ਹੋਇਆ ਜਦੋਂ ਅਸੀਂ ਪਿੱਛੇ ਨੂੰ ਹੋ ਰਹੇ ਹਾਂ ਤੇ ਨਾ ਟੋਆ ਸੀਗਾ ਪਿੱਛੇ, ਅੱਛਾ, ਉਹ ਟੋਏ ਦੇ ਵਿੱਚ ਪੈਰ ਫਸ ਗਿਆ ਕਿਸੇ ਦਾ, ਹੁਣ ਧੱਕਾ ਪਿੱਛੋਂ ਵੀ ਜਾ ਰਿਹਾ ਅੱਗੇ ਵੀ ਜਾ ਰਿਹਾ, ਉਹ ਬੰਦਾ ਬੈਕ ਜਦੋਂ ਪਿੱਛੇ ਨੂੰ ਮੋੜ ਰਿਹਾ ਤਾਂ ਉਹ ਡਿੱਗੂ ਗਈ, ਉਹ ਸਿਰ ਪਾੜ ਗਿਆ ਜੀ, ਕਹਿੰਦਾ ਜੀ ਸਾਨੂੰ ਕੁੱਟਿਆ। ਯਾਰ ਪਹਿਲੀ ਗੱਲ ਤਾਂ ਦਰਬਾਰ ਸਾਹਿਬ ਦੀ ਇੱਕ ਮਰਿਆਦਾ, ਠੀਕ ਹੈ, ਕੋਈ ਉੱਥੇ ਮੈਂ ਕੋਈ ਕਲਾਕਾਰ ਸਟਾਰ ਬਣ ਕੇ ਥੋੜੀ ਗਿਆ ਸੀ, ਮੈਂ ਐਜ਼ ਆ ਸ਼ਰਧਾਲੂ ਹੁਣ ਆਪਾਂ ਕਹਿੰਦੇ ਵੀ ਮਰਿਆਦਾ ਦੇ ਤੌਰ ਤੇ ਮੈਂ ਮੱਥਾ ਟੇਕਣ ਜਾ ਰਿਹਾ, ਬਿਲਕੁਲ। ਉੱਥੇ ਜਾ ਕੇ ਯਾਰ ਤੁਸੀਂ ਕਿਸੇ ਦੇ ਮੂੰਹ 'ਚ ਕੈਮਰੇ ਉਹੀ ਫੀਲਿੰਗ ਦਵਾਈ ਜਾਓਗੇ ਵੀ ਇਹ ਤਾਂ ਕਲਾਕਾਰ ਹੈ ਜੀ, ਕਲਾਕਾਰ ਹੈ, ਕਲਾਕਾਰ ਯਾਰ ਦਰਬਾਰ ਸਾਹਿਬ ਦੀ ਜੂਹ ਤੋਂ ਬਾਹਰ। ਅੰਮ੍ਰਿਤਸਰ 'ਚ ਮੈਂ ਗਲੀ 'ਚ ਫਿਰਦਾ ਹੂੰ, ਕਰੀ ਜਾਓ ਪੱਤਰਕਾਰ, ਮੈਂ ਉੱਥੇ ਮੈਂ ਵੀ ਕਹਿ ਦੂੰਗਾ ਵੀ ਭਾਈ ਮੈਂ ਕਲਾਕਾਰ ਆ ਤਾਂ ਫਿਰਦਾ, ਪਰ ਯਾਰ ਇੱਥੇ ਤਾਂ ਸਾਰੇ ਬਰਾਬਰ ਨੇ, ਇਹ ਤਾਂ ਗੁਰੂ ਸਾਹਮਣੇ ਤਾਂ ਸਾਰੇ ਛੋਟੇ ਨੇ, ਇੱਕੋ ਜਿਹੇ ਨੇ ਸਾਰੇ ਨਾ। ਵੀ ਮੇਰਾ ਸਿਰਫ ਉਦਣ ਦਾ ਉਹ ਤੁਸੀਂ ਯਕੀਨ ਨਹੀਂ ਕਰਦਾ, ਉਸ ਤੋਂ ਬਾਅਦ ਜਦੋਂ ਉਹ ਮੈਂ ਇੱਕ ਵਾਰੀ ਫੇਰ ਪੇਸ਼ ਹੋਇਆ ਸੀ ਜਦੋਂ ਜਥੇਦਾਰ ਸਾਹਿਬ ਸੀ, ਉਦੋਂ ਮੈਂ ਮਿਲ ਕੇ ਆਇਆ ਉਹਨਾਂ ਨੂੰ, ਉਦੋਂ ਮੈਂ ਨਿਕਲ ਸਾਰ ਮੈਨੂੰ ਪਤਾ ਸੀ ਕਿਉਂਕਿ ਐਕਸਪੀਰੀਅੰਸ ਤੋਂ ਹੀ ਬੰਦਾ ਸਿੱਖਦਾ, ਮੈਂ ਉਦੋਂ ਨਿਕਲਿਆ, ਮੈਂ ਉਦੋਂ ਮੈਂ ਤੁਸੀਂ ਇੰਟਰਵਿਊ ਦੇਖਿਓ, ਮੈਂ ਕਿਹਾ ਮੈਂ ਵੀਰੇ ਹੱਥ ਜੋੜ ਕੇ ਸਾਰਿਆਂ ਨੂੰ ਹਲੀਮੀ ਨਾਲ ਵੀ ਬਾਈ ਕਿਸੇ ਨੇ ਸਵਾਲ ਜਵਾਬ ਪੁੱਛਣਾ ਮੈਥੋਂ ਪੁੱਛੋ, ਫਿਰ ਤੁਸੀਂ ਇਹ ਨਾ ਕਿ ਸਿੱਧੂ ਨੂੰ ਸਾਨੂੰ ਧੱਕੇ ਮਾਰਤੇ, ਮੈਂ ਅੱਜ ਖੜਾ ਤੁਸੀਂ ਪੁੱਛੋ ਕੀ ਪੁੱਛਣਾ, ਜਿੰਨਾ ਪੁੱਛੇ ਮੈਂ ਆਰਾਮ ਨਾਲ ਨਿਕਲ ਗਿਆ ਉੱਥੋਂ, ਆਹ ਇੰਨੀ ਕੁ ਗੱਲ ਸੀ ਬਸ। ਤੁਸੀਂ ਗਾਣਿਆਂ 'ਚ ਵੀ ਜ਼ਿਕਰ ਕਰਦੇ ਹੋ ਆਪਣੇ 3 ਨਾਮ ਜਿਹੜੇ ਤੁਹਾਡੇ ਆਮ ਹੁੰਦੇ ਆ, ਪੱਤਰਕਾਰ, ਪੁਲਿਸ ਤੇ ਵਕੀਲ, ਇਹਨਾਂ ਦੀ ਚਰਚਾ ਤੁਹਾਡੇ ਗਾਣਿਆਂ 'ਚ ਆਮ ਹੀ ਰਹਿੰਦੀ ਹੈਗੀ, ਇਹਨਾਂ ਨਾਲ ਤੁਹਾਡਾ ਠੀਕ ਵੀ ਨਹੀਂ ਰਿਹਾ ਮੇਰੇ ਖਿਆਲ 'ਚ। ਪਤਾ ਗੱਲ ਕੀ ਹੈ, ਸਿਚੁਏਸ਼ਨਾਂ ਬਣੀਆਂ ਪੱਤਰਕਾਰਾਂ ਨਾਲ, ਮੈਂ ਤੁਹਾਨੂੰ ਕਹੀ ਜਾਂਦਾ ਵੀ ਮੇਰਾ ਇੱਟ ਵੱਟ ਦਾ ਰੌਲਾ ਨਹੀਂ, ਕਿਸੇ ਬੰਦੇ ਨੂੰ ਤੁਸੀਂ ਨਜਾਇਜ਼ ਹੀ ਤੁੰਨੀ ਜਾਓਗੇ, ਉਹਦੇ ਚੁੰਡੀਆਂ ਵੱਢੀ ਜਾਓਗੇ, ਉਹ ਕੀ ਕਰੂਗਾ, ਠੀਕ ਹੈ, ਤੁਸੀਂ ਵੀ ਤਾਂ ਇੱਕ ਤਰ੍ਹਾਂ ਦਾ ਜਰਨਲਿਜ਼ਮ ਹੀ ਕਰ ਰਹੇ ਹੋ, ਮੇਰੇ ਨਾਲ ਬੈਠੇ ਇੰਟਰਵਿਊ ਕਰ ਰਹੇ ਹੋ, ਕੀ ਤੁਹਾਡਾ ਮੈਂ ਰਿਗਾਰਡ ਨਹੀਂ ਕੀਤਾ, ਚਾਹ ਪਾਣੀ ਪੁੱਛ ਕੇ ਤੁਹਾਨੂੰ ਸਾਰੀ ਇੱਜ਼ਤ ਮਾਣ ਨਾਲ, ਜਿਹੜਾ ਬੰਦਾ ਉਹ ਯਾਰ ਮੈਂ ਇੱਜ਼ਤ ਕਰਦਾ, ਕੋਈ ਕਰਵਾਓ ਤਾਂ ਸਹੀ, ਠੀਕ ਹੈ, ਜੇ ਤੁਸੀਂ ਉਹੀ ਤੁੰਨੀ ਜਾਓਗੇ, ਕਿਸੇ ਨੂੰ ਪੁੱਠਾ ਕਹੋਗੇ, ਇੱਕ ਕਹੋਗੇ ਤਾਂ ਮੈਂ 4 ਕੱਢੂੰਗਾ, ਮੈਂ ਕਿਹੜਾ ਗਾਹਾਂ ਦੀ ਕੋਈ ਭੱਦਰ ਪੁਰਸ਼ ਸਾਧ ਬੈਠਾ ਟਿੱਲੇ ਤੇ ਬੈਠਾ ਕੋਈ, ਆਪਾਂ ਤਾਂ ਉਹੋ ਜਿਹੀ ਬੰਦੇ, ਜਿਹੋ ਜਿਹੇ ਤੁਸੀਂ ਸਲੂਕ ਕਰੋਗੇ ਉਹੋ ਜਿਹਾ ਫਿਰ ਉਹੋ ਜਿਹਾ ਰਿਜ਼ਲਟ ਮਿਲ ਜੂਗਾ। ਦੂਜੀ ਗੱਲ, ਮੇਰਾ ਕੋਈ ਕਿਸੇ ਨਾਲ ਕੋਈ ਯਾਨੀ ਕਿ ਆਪਾਂ ਕਹਿ ਰਹੇ ਨੇ ਵੀ ਜਾਂ ਵੀ ਤੁਸੀਂ ਕਹਿ ਰਹੇ ਹੋ ਵੀ 3 ਫੀਲਡਾਂ ਨਾਲ ਤੁਹਾਡਾ ਕੋਈ ਰੌਲਾ ਹੈ, ਰੌਲਾ ਮੇਰਾ ਕਿਸੇ ਨਾਲ ਨਹੀਂ, ਰੌਲਾ ਸਿਰਫ ਮੇਰਾ ਮਾੜੇ ਬੰਦਿਆਂ ਨਾਲ ਹੈ ਜਿਹੜਾ ਇਸ ਪ੍ਰੋਫੈਸ਼ਨ ਨੂੰ ਡਾਊਨ ਕਰ ਰਹੇ ਨੇ। ਤੁਸੀਂ ਯਕੀਨ ਨਹੀਂ ਕਰਨਾ, ਹੁਣ ਸੰਜੂ ਗਾਣਾ ਆਇਆ ਜੀ, ਸੰਜੂ ਗਾਣੇ ਦੇ ਰਿਲੇਟਡ ਕੀ ਹੋਇਆ, ਮੈਨੂੰ ਘੱਟੋ ਘੱਟ ਤੁਸੀਂ ਯਕੀਨ ਨਹੀਂ ਕਰਨਾ, ਹਫ਼ਤੇ ਦੇ ਵਿੱਚ 8-9 ਨੋਟਿਸ ਆਉਂਦੇ ਨੇ, ਲੀਗਲ ਨੋਟਿਸ, ਅੱਛਾ, ਵਕੀਲ ਭੇਜਦੇ ਨੇ ਵੀ ਸਾਡੀ ਇੱਜ਼ਤ ਮਾਣੋ, ਐਂ ਕੀਤਾ। ਮੈਂ ਨਾ ਵੀਰੇ ਜਦੋਂ ਉਹ ਗਾਣਾ ਕੀਤਾ ਸੀ ਨਾ, ਮੈਂ ਕੋਈ ਐਡਾ ਬੇਵਕੂਫ ਤਾਂ ਹੈ ਨਹੀਂ, ਚਲੋ ਠੀਕ ਹੈ ਵੀ ਉਹ ਗਾਣਾ ਜਿਵੇਂ ਵੀ ਉਹ ਆਇਆ ਹੈ ਨਾ, ਚਲੋ ਠੀਕ ਹੈ, ਲੋਕਾਂ ਨੂੰ ਗਲਤ ਲੱਗਿਆ, ਮੈਂ ਉਹ ਗਾਣਾ ਜਦੋਂ ਖਤਮ ਹੁੰਦਾ ਨਾ, ਉਹਦੇ ਤੇ ਪਿੱਛੇ ਐਡਾ ਵੱਡਾ ਨੋਟ ਆ ਲਾਸਟ ਤੇ, ਉਹ ਨੋਟ ਕਿਸੇ ਨੇ ਪੜ੍ਹੇ ਨਹੀਂ, ਜਾਂ ਉਹਨੂੰ ਜਾਣ ਕੇ ਅਣਗੌਲਿਆਂ ਕੀਤਾ ਗਿਆ ਵੀ ਆਪਾਂ ਹੈ ਨਾ, ਵੀ ਰੱਬ ਜਾਣੇ ਉਹ ਕੀ ਹੋਇਆ ਮੈਨੂੰ ਨਹੀਂ ਪਤਾ ਹੈ ਨਾ। ਵੀ ਮੈਂ ਜਦੋਂ ਉੱਥੇ ਖੜਿਆ ਨਾ, ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਮੈਂ ਕਿਹਾ ਵੀ ਯਾਰ, ਮੈਂ ਉਹ ਇੰਟਰਵਿਊ ਦੇ ਵਿੱਚ ਜਿਹੜੀ ਨਿਊਜ਼ 18 'ਚ ਮੈਂ ਕਿਹਾ, ਮੈਂ ਕਿਹਾ ਵੀ ਯਾਰ ਮੈਂ ਵੀਰੇ ਇੱਕ ਨੋਟ ਛੱਡਿਆ ਛੋਟਾ ਜਿਹਾ, ਉਹਦੇ ਬਾਰੇ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਮੈਂ ਉਹਦੇ 'ਚ ਲਿਖਿਆ ਹੋਇਆ ਸੀਗਾ ਵੀ ਮੈਂ ਜਿੰਨੇ ਵੀ ਐਡਵੋਕੇਟ ਵਕੀਲ ਭਰਾ ਨੇ ਮੇਰੇ, ਮੈਂ ਸਾਰਿਆਂ ਦੀ ਇੱਜ਼ਤ ਕਰਦਾ ਯਾਰ, ਮੈਂ ਸਾਰਿਆਂ ਨੂੰ ਦੁਸ਼ਮਣੀਆਂ ਥੋੜੀ ਪਾਈ ਜਾਣੀਆਂ ਹੈ ਨਾ, ਠੀਕ ਹੈ, ਮੇਰਾ ਰੌਲਾ ਹੀ ਨਹੀਂ ਯਾਰ ਕਿਸੇ ਨਾਲ, ਜਦੋਂ ਮੇਰਾ ਰੌਲਾ ਹੈਗਾ ਕਰਪਟ ਬੰਦਿਆਂ ਨਾਲ, ਜਿਹੜੇ ਬੰਦਿਆਂ ਨੇ ਮੈਨੂੰ ਮਿਸਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਆਨਰੇਬਲ ਜੁਡੀਸ਼ਰੀ ਦੀ ਪ੍ਰੋਸੈਸ ਦਾ ਮਿਸਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਕਿਹਾ ਮੈਂ ਤੁਸੀਂ ਇਕੱਲੇ ਲੜ ਲਓਗੇ, ਮੈਂ ਤਾਂ ਦੇਖੋ ਜੀ ਜਿੱਥੇ ਮੈਂ ਸਹੀ ਹਾਂ ਉੱਥੇ ਮੈਂ ਇਕੱਲੇ ਹੀ ਵਾਧੂ ਹਾਂ, ਜਿੱਥੇ ਮੈਂ ਗਲਤ ਹਾਂ ਚਾਹੇ ਮੈਂ ਸਾਰਾ ਦੇਸ਼ ਲਾ ਲਾ, ਮੇਰੇ ਨਾਲ ਕੋਈ ਨਹੀਂ ਖੜਨਾ, ਸਾਰੇ ਹਾਰਾਂਗੇ ਅਸੀਂ, ਠੀਕ ਹੈ ਨਾ। ਵੀ ਹਾਂ, ਮੈਂ ਤਾਂ ਉਹ ਗੱਲ ਤੋਂ ਮੈਂ ਅੱਜ ਵੀ ਤੁਹਾਨੂੰ ਮੈਂ ਕਹਿਣਾ ਵੀ ਮੇਰੇ ਯਾਰ ਜਿਨ੍ਹਾਂ ਨੇ ਮੇਰੀਆਂ ਜ਼ਮਾਨਤਾਂ ਕਰਵਾਈਆਂ ਉਹ ਵਕੀਲ ਨਹੀਂ ਹੈਗੇ, ਕਿਉਂ ਮੇਰੇ ਭਰਾ ਨਹੀਂ, ਉਹਨਾਂ ਨੂੰ ਮੈਂ ਗਾਲਾਂ ਕੱਢੂੰਗਾ। ਵੀ ਇਹ ਗੱਲ ਹੈ ਵੀ ਉਹ ਯਾਰ ਕਿਸੇ ਨੇ ਉਹ ਨੋਟ ਪੜ੍ਹਿਆ ਹੀ ਨਹੀਂ, ਉਹਦੇ 'ਚ ਲਿਖਿਆ ਹੋਇਆ ਵੀ ਭਾਈ ਇਹ ਜਿਹੜਾ ਇਹ ਵਕੀਲ ਜਿਨ੍ਹਾਂ ਨੇ ਇਸ ਚੀਜ਼ ਦਾ ਡਿਸਰਿਸਪੈਕਟ ਕੀਤੀ ਹੈ ਕੋਰਟ ਦੇ ਪ੍ਰੋਸੈਸ ਦੀ, ਜਿਨ੍ਹਾਂ ਨੇ ਸਾਡੇ ਵਰਗੇ ਬੰਦਿਆਂ ਨੂੰ ਠਿੱਠ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਿਰਫ ਉਹਨਾਂ ਲਈ ਹੈ, ਸਾਡਾ ਕਿਸੇ ਵੀ ਵਕੀਲ ਨਾਲ, ਕਿਸੇ ਵੀ ਕੋਰਟ ਦੇ ਬੰਦੇ ਨਾਲ, ਯਾਰ ਅਸੀਂ ਤਾਂ ਪਾਰਟ ਆਫ ਸਿਸਟਮ ਆ,
ਜੀ ਅਸੀਂ ਸਾਰੀਆਂ ਚੀਜ਼ਾਂ ਨੂੰ ਅਵੇਅਰ ਕਰਦੇ ਹਾਂ ਹਨਾ ਠੀਕ ਹੈ, ਪਰ ਵੀ ਜਿਹੜਾ ਕੋਈ ਬੰਦਾ ਗਲਤ ਹੈ ਉਹ ਚਾਹੇ ਕੋਈ ਵੀ ਹੈ ਉਹਦੇ ਲਈ ਅਸੀਂ ਸਿੱਧੇ ਹੋਵਾਂਗੇ ਦੈਟਸ ਇਟ। ਸੰਜੇ ਦੱਤ ਤੇ ਟਾਡਾ ਲੱਗੀ ਸੀ ਤੇ ਹੋਰ ਵੀ ਧਰਾਵਾਂ ਜਿਹੜੀਆਂ ਉਹਨਾਂ ਤੇ ਉਸ ਵਕਤ ਸੀਗੀਆਂ, ਉਹਨਾਂ ਦੀ ਜ਼ਿੰਦਗੀ ਜਿਹੜੀ ਦਰਸ਼ਕ ਪੂਰੀ ਤਰ੍ਹਾਂ ਜਾਣਦੇ ਨੇ ਕਿਵੇਂ ਕਿਵੇਂ ਉਲਝੀ ਰਹੀ ਆ। ਤੁਸੀਂ ਸੰਜੂ ਗਾਣੇ ਦੇ ਵਿੱਚ ਸੰਜੇ ਦੱਤ ਦਾ ਜ਼ਿਕਰ ਹੀ ਕਿਉਂ ਲੈ ਕੇ ਆਏ, ਜਦੋਂ ਕਿ ਤੁਸੀਂ ਰਵੀ ਸਿੰਘ ਖਾਲਸਾ ਏਡ, ਬਾਬਾ ਬੰਦਾ ਸਿੰਘ ਬਹਾਦਰ ਜਾਂ ਹੋਰ ਸੂਰਬੀਰ ਯੋਧੇ ਭਗਤ ਸਿੰਘ ਜਾਂ ਹੋਰ ਵੀ ਬੜੇ ਟੌਪਿਕ ਨੇ, ਵਿਸ਼ੇ ਨੇ, ਨਾਂ ਨੇ, ਜਿਨ੍ਹਾਂ ਨੂੰ ਤੁਸੀਂ ਧਰਮ ਨੂੰ ਛੱਡ ਕੇ ਵੀ ਜੇ ਦੇਖੀਏ ਤੁਸੀਂ ਅੱਗੇ ਲਿਆ ਸਕਦੇ ਸੀ? ਹਾਂ, ਮੈਂ ਨਾ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਅੱਜ ਤੋਂ ਮੈਂ ਜਦੋਂ ਮੇਰੀ ਜ਼ਿੰਦਗੀ ਦਾ ਪਹਿਲਾ ਗਾਣਾ ਲਿਖਿਆ ਸੀ, ਜਿਹਨੇ ਦੇੜ ਦੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਹੁੰਦੇ ਨੇ ਜਿਹਨੇ ਦੇੜ ਦੀਆਂ, ਉਹ ਗਾਣੇ 'ਚ ਮੈਂ ਉਦਮ ਸਿੰਘ ਜੀ ਦਾ ਨਾਮ ਪਾਇਆ ਸੀ ਵੀ ਉਦਮ ਸਿੰਘ ਨੇ ਲਾਇਸੈਂਸ ਨਹੀਂ ਲਿਆ, ਉਹਨੇ ਬੰਦਾ ਮਾਰਤਾ ਜਾ ਕੇ ਪੋਜ਼ਿਟਿਵ, ਪਰ ਉਹ ਪਹਿਰਾ ਪਾਇਆ ਹੀ ਨਹੀਂ ਗਿਆ ਗਾਣੇ 'ਚ। ਉਹ ਕਿਹਨੇ ਨਹੀਂ ਸੀ ਪਾਇਆ? ਹੁਣ ਮੈਂ ਦੇਖ ਨਿੰਜਾ ਵੀ ਮੇਰਾ ਭਰਾ ਹੈ ਠੀਕ ਹੈ ਨਾ, ਮੈਂ ਉਹਨੂੰ ਡਿਸਰਿਸਪੈਕਟ ਕਿਸੇ ਨੂੰ ਨਹੀਂ ਕਰਨਾ ਚਾਹੁੰਦਾ ਵੀ ਯਾਰ ਲੋਕ ਸੁਣਦੇ ਹੀ ਨਹੀਂ ਬਾਈ। ਮੈਂ ਤਾਂ ਵਾਰ ਗਾ ਦਿੰਦਾ, ਮੈਂ 12 ਬਥੇਰੀ, ਮੈਂ ਤੁਸੀਂ 2016 2015 2017 ਤੁਸੀਂ ਮੇਰਾ ਦੇਖੋ ਤਾਂ ਸਹੀ, ਮੇਰਾ ਅਫੀਸ਼ੀਅਲ ਫੇਸਬੁੱਕ ਅਕਾਊਂਟ ਤੋਂ ਮੈਂ ਪੁਰਾਣੀਆਂ ਵੀਡੀਓ ਡਿਲੀਟ ਨਹੀਂ ਕੀਤੀ, ਮੈਂ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਵੀ ਗਈ ਆ ਯਾਰ। ਪਰ ਲੋਕ ਅੱਜ ਚਾਹੁੰਦੇ ਅੱਜ ਸਿੱਧੂ ਸਟਾਰ ਆਇਆ, ਅੱਜ ਸਿੱਧੂ ਪੂਰੇ ਦਮਖਮ ਦੇ ਵਿੱਚ ਚਾਹੁੰਦੇ ਆ ਤਾਂ ਲੋ ਅਸੀਂ ਕਰਾਂਗੇ ਜੀ, ਅਸੀਂ ਕਿ ਸਾਨੂੰ ਕੀ ਪਤਾ ਮੈਂ ਅੱਗੇ ਪ੍ਰੋਜੈਕਟ ਕਰੀ ਜਾਣਾ। ਤੁਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਮਿਲ ਕੇ ਆਏ ਹੋ, ਮੈਨੂੰ ਪਤਾ ਲੱਗਿਆ ਸੀਗਾ। ਜੀ ਤੇ ਉਹਨਾਂ ਨੇ ਤੁਹਾਡੇ ਅੱਗੇ ਕੁਝ ਕਿਹਾ? ਬਹੁਤ ਓਨਰੇਬਲ, ਔਰ ਕੋਈ ਇਸ਼ੂ ਨਹੀਂ ਜੀ। ਉਹ ਸਾਰੇ ਪਤਾ ਕੀ ਗੱਲ ਹੈ ਵੀ ਉਹ ਸਾਨੂੰ ਗਲਤ ਬਣਾਉਣ ਦੀ ਕੋਸ਼ਿਸ਼, ਜਥੇਦਾਰ ਸਾਹਿਬ ਨੇ ਸਾਰਿਆਂ ਦੀ ਇੱਜ਼ਤ ਕਰਦੇ ਆ ਹਨਾ। ਮੇਰੀ ਤਾਂ ਇਹ ਕੋਸ਼ਿਸ਼ ਹੈਗੀ ਹੈ ਵੀ ਅਸੀਂ ਜੇ ਘੱਟੋ ਘੱਟ ਮੈਂ ਪੱਗ ਬੰਨ੍ਹਦਾ ਤਾਂ ਐਜ਼ ਆ ਯਾਨੀ ਕਿ ਸਿੱਖ ਹੋਣ ਦੇ ਨਾਮ ਤੇ ਹਨਾ, ਸਿੰਘ ਹੋਣ ਦੇ ਨਾਮ ਤੇ ਮੇਰੀ ਰਿਸਪੌਂਸਿਬਿਲਿਟੀ ਬਣਦੀ ਹੈ, ਮੈਂ ਉਹ ਅਦਾ ਕਰੂੰਗਾ ਠੀਕ ਹੈ ਨਾ। ਪਰ ਮੇਰਾ ਤਰੀਕਾ ਥੋੜ੍ਹਾ ਜਿਹਾ ਹੋਰ ਹੋ ਸਕਦਾ, ਟੇਢਾ ਨਹੀਂ ਕਹਿ ਸਕਦਾ ਵੀ ਮੈਂ ਹੋਰ ਹੋ ਸਕਦਾ ਵੀ ਜਿਵੇਂ ਲੋਕ ਰੋਜ਼ਮਰਾ ਦੀ ਜ਼ਿੰਦਗੀ 'ਚ ਵੀ ਧਾਰਮਿਕ, ਮੈਂ ਹੁਣ ਗੋਲ ਪੱਗ ਬੰਨ੍ਹ ਕੇ ਜੀ ਮੈਂ ਧਾਰਮਿਕ ਗਾਣਾ ਗਾ ਰਿਹਾ ਤੇ ਉਸ ਤੋਂ ਬਾਅਦ ਮੈਂ ਇੰਟੈਂਸ਼ਨਲੀ ਕੁਛ ਹੋਰ ਕਰ ਲਿਆ। ਮੈਨੂੰ ਇਹ ਵੀ ਇੱਕ ਸਹੀ ਜਿਹੇ ਤਰੀਕੇ ਨਾਲ, ਜੈਨੂਅਨ ਤਰੀਕੇ ਨਾਲ ਵੀ ਕੁਛ ਨਾ ਕੁਛ ਚੰਗੀ ਚੀਜ਼ ਸੇਧ ਦਿੱਤੀ ਜਾਵੇ। ਸਿੱਧੂ ਮੂਸੇਵਾਲੇ ਦੇ ਨਾਲ ਆਪਣੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਤੇ ਬਾਈ ਜ਼ਿੰਦਗੀ ਦੀਆਂ ਜਿਹੜੀਆਂ ਪਰਤਾਂ ਨੇ ਉਹ ਪਰਤ ਦਰ ਪਰਤ ਖੋਦ ਰਹੇ ਨੇ। ਬਹੁਤ ਸਾਰੀਆਂ ਗੱਲਾਂ ਹਾਲੇ ਕਰਨੀਆਂ ਬਾਕੀ ਨੇ ਤੇ ਦੋਸਤੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਬਾਈ ਜੀ, ਜਿਹੜੀ ਗਾਣਿਆਂ ਦੀ ਤੁਹਾਡੀ ਲੁੱਕ ਹੈ, ਜਿਵੇਂ ਗਾਣਿਆਂ ਦੇ ਵਿੱਚ ਠੁੱਕ ਹੈ, ਹੁਣ ਵੀ ਤੁਸੀਂ ਮੁੱਛਾਂ ਨੂੰ ਪੂਰੇ ਵੱਟ ਦਿੱਤੇ ਹੋਏ ਤੇ ਇਵੇਂ ਦੀ ਜ਼ਿੰਦਗੀ ਜਿਉਂਦੇ ਹੋ, ਗਾਣਿਆਂ ਵਾਂਗੂ ਹੀ ਜਿਉਂਦੇ ਹੋ? ਆਪਾਂ ਤਾਂ ਜੀ ਦੇਖੋ, ਮੈਂ ਉਹੀ ਗੱਲ ਕਹੀ ਜਾਂਦਾ ਵੀ ਸਾਡਾ ਧਰਮ ਹੈ ਵੀਰੇ ਸਹੀ ਨਾਲ ਸਹੀ ਹੋਣਾ ਠੀਕ ਹੈ। ਜੇ ਸਾਡੇ ਧਰਮ ਦੀ ਖਿਲਾਫਤ ਹੁੰਦੀ ਅਸੀਂ ਉੱਥੇ ਖੜਦੇ ਹਾਂ ਜੀ। ਜੇ ਸਾਨੂੰ ਮੈਨੂੰ ਕੋਈ ਚੀਜ਼ ਗਲਤ ਲੱਗਦੀ ਆਪਾਂ ਗਲਤ ਠੋਕ ਕੇ ਕਹਿੰਦੇ ਵੀ ਬਈ ਇਹ ਗਲਤ ਹੈ ਹਨਾ। ਜ਼ਿੰਦਗੀ ਨੂੰ ਹੁਣ ਆਪਾਂ ਕੋਈ ਸੱਚਿਓ ਤਾਂ ਕੋਈ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਆਪਾਂ ਉਹੀ ਕਿਸੇ ਨੂੰ ਗੋਲੀ ਮਾਰ ਦਈਏ, ਉਹ ਤਾਂ ਚਲੋ ਉਹ ਤਾਂ ਡਰਾਮੈਟਿਕ ਕਹਿੰਦੇ। ਹੁਣ ਸਾਰੇ ਫਿਲਮਾਂ ਦੇ ਵਿੱਚ ਗੈਂਗਸਟਰ ਵਾਸਤੇ ਪੁੱਛਦੇ ਉਹ ਮਾਰੀ ਜਾਂਦਾ ਹੈਗਾ ਸਾਰਿਆਂ ਨੂੰ, ਉਹ ਵਿਚਾਰਾ ਸਾਰੀ ਥੋੜ੍ਹੀ ਮਾਰਦਾ ਫਿਰਦਾ, ਤਾਂ ਹਰੇਕ ਥੋੜ੍ਹਾ ਬਹੁਤ ਫੇਸ ਦਾ ਫਰਕ ਤਾਂ ਹੁੰਦਾ ਹੀ ਹੈ।